गुरु तेग बहादुर महाराज जिया के जीवन की कथा आप सरवण कर रहे हाँ। पिछले दीवाना दे विच ये बचन सरवण किते ने कि सतगुरु जिया का सीस भाई जैता जी दिल्ली तो लैके कीरतपुर साहब पहुँचे, कीरतपुर साहिब तो धन गुरु गोबिंद सिंह महाराज जी सिख संगतां दे नाल पहुँच के इतों फिर सीस लैके आनंदपुर साहब पहुँचे। आनंदपुर साहब दे विच माता गुजरी जी, माता नानकी जी ने दर्शन किते। माता नानकी जी पुत्र दे गुणा नूं याद करदे, माता नानकी जी अपने पति, माता गुजरी जी अपने पति दे गुणा नूं याद करदे। सो इस तरह महाराज जियां दा जो सीस है चंदन दी चिखा दे उपर विराजमान कीता। इतिहास ये बचन आपां पिछले दीवाना दे विच सरवण किते ने। इतों अगे महाराज जी प्रणमता बख्शिश कर रहे ने, आओ कुछ समय लई अपने मन दा ध्यान टकाइए, भावना नाल सतगुरां दे अगमी बचन सरवण करिए। मिलके आखिए सतनाम श्री वाहिगुरु साहिब जी। चंदन की चिख पै धर दीना, भए मन दीन सवै तिस काल। सतगुरु पातशाह महाराज जिया दा जो पवित्र सीस है, धन गुरु गोबिंद सिंह महाराज ने अपने हस्त कमलों के नाल चुक के चंदन की चिखा के उपर विराजमान किया। जिन्हिया संगतां सारिया देख रही, सारे ही मन करके बड़े उदास हुए ने, क्योंकि सतगुरु पातशाह महाराज जिया के हुण अखीरले दर्शन ने। इस तो उपरंत सीस दे इस मुख दे दर्शन नहीं होणगे। भावना वालिया प्रेम वालिया संगतां मन में बड़िया उदास हैं। श्री गुरु के कर दे करदासन। उस वेले सतगुरु पातशाह धन गुरु गोबिंद सिंह महाराज जी उम्रा कुछ 9 साल के लगभग है, तो जदों चंदन की चिखा तैयार हुई है, लकड़ा चिणिया गई, सीस विराजमान हो गया, तो फिर संस्कार करने वास्ते तीन प्रकाश चौं दिस जाला, तो सतगुरु पातशाह महाराज जिया के हाथ विच फिर अग्नि भेट करने वास्ते अग फड़ाई है। धन गुरु गोबिंद सिंह महाराज जी ने अपने पिता साहिब गुरु तेग बहादुर पातशाह के सीस नूं अग्नि जिहड़ी है वह भेट की है, अग्नि दे वास उस वेले सीस नूं कीता है। फिर प्रदर्शन को करके अभिवंदन। सो सतगुरु पातशाह महाराज जिया ने फिर परिक्रमा की है। धन गुरु गोबिंद सिंह महाराज जिया ने अपने पिता साहिब गुरु तेग बहादुर पातशाह दे सीस दियां उस वेले परिक्रमा कीतियां हन। अभिवंदन है धर प्रेम विसाला, बड़े प्रेम दे नाल भावना दे नाल ए प्रदर्शना करके नमस्कार कीती है। कीन क्रिया सगरी कलगीधर। कलगीधर पातशाह स्वामी मालक साहिब गुरु गोबिंद सिंह जिया ने अपने पिता दे अंतम संस्कार दी जिन्नी क्रिया है सिख मर्यादा अनुसार गुरु मर्यादा मुताबक ਉਹ ਸਾਰੀ ਮਹਾਰਾਜ ਜੀਆਂ ਨੇ ਕੀਤੀ ਹੈ। ਨੀਰ ਇਸ਼ਨਾਨ ਕਰਿਓ ਨਰ ਜਲ, ਤੇ ਫਿਰ ਉਸ ਵੇਲੇ ਕਹਿਣ ਲੱਗੇ ਸੰਗਤਾਂ ਨੇ ਇਸ਼ਨਾਨ ਪਾਨ ਕੀਤਾ। ਗੁਰਮਤਿ ਦੀ ਮਰਿਆਦਾ ਵਿੱਚ ਵੀ ਇਹ ਬਚਨ ਨੇ ਕਿ ਜਦੋਂ ਸੰਸਕਾਰ ਹੋ ਜਾਵੇ, ਜਿੰਨੇ ਪ੍ਰਾਣੀ ਜਿੰਨੀਆਂ ਸੰਗਤਾਂ ਸ਼ਮਸ਼ਾਨ ਦੇ ਵਿੱਚ ਨਾਲ ਜਾਂਦੀਆਂ, ਆ ਕੇ ਇਸ਼ਨਾਨ ਕਰਕੇ ਸੁੱਚੇ ਵਸਤਰ ਪਾ ਕੇ ਫਿਰ ਗੁਰੂ ਦਰਬਾਰ ਵਿੱਚ ਆਇਆ ਜਾਵੇ। ਸੋ ਉਸ ਵਿਧੀ ਮੁਤਾਬਕ ਸਤਿਗੁਰੂ ਪਾਤਸ਼ਾਹ ਅਤੇ ਸੰਗਤ ਨੇ ਇਸ਼ਨਾਨ ਕੀਤਾ ਹੈ। ਤੀਰ ਸਤੁਦਰ ਬੈਠ ਗਏ ਸਭ, ਸਾਰੇ ਫਿਰ ਸਤਲੁਜ ਦੇ ਕੰਢੇ ਦੇ ਉੱਪਰ, ਕਿਉਂਕਿ ਆਨੰਦਪੁਰ ਸਾਹਿਬ ਨਗਰੀ ਜਿਹੜੀ ਹੈ ਸਤਲੁਜ ਦਰਿਆ ਦੇ ਕੰਢੇ ਦੇ ਉੱਪਰ ਵਸੀ ਹੋਈ ਹੈ। ਉਸ ਵੇਲੇ ਫਿਰ ਇਹ ਜੋ ਸਤਲੁਜ ਦਾ ਕੰਢਾ ਹੈ
ਉੱਥੇ ਬੈਠ ਕੇ ਗਾਏ ਗਿਰਾ ਗੁਰ ਕੀ ਸੁਖਦਾਈ ਤੇ ਸਤਿਗੁਰਾਂ ਦੀ ਸੁਖ ਦੇਣ ਵਾਲੀ ਫਿਰ ਬਾਣੀ ਨੂੰ ਉੱਥੇ ਬੈਠ ਕੇ ਪੜ੍ਹਿਆ ਹੈ। ਗੁਰੂ ਕੇ ਸਿੱਖ ਕੀਰਤਨ ਦੇ ਰੂਪ ਦੇ ਵਿੱਚ ਬਾਣੀ ਨੂੰ ਪੜ੍ਹਦੇ ਪਏ, ਇਸ ਤਰ੍ਹਾਂ ਸੰਗਤਾਂ ਬੈਠੀਆਂ ਹਨ। ਇੱਕ ਮਨੇ ਹੋਏ ਸ਼੍ਰੋਣ ਸੁਣੈ ਕੋ, ਸੰਗਤਾਂ ਇੱਕ ਮਨ ਹੋ ਕੇ ਕੰਨ ਦੇ ਵਿੱਚ ਸਤਿਗੁਰਾਂ ਦੇ ਗੁਰਬਾਣੀ ਦੇ ਸ਼ਬਦ ਸੁਣਦੀਆਂ ਪਈਆਂ, ਸ਼ਬਦ ਪੜ੍ਹੇ ਜਾ ਰਹੇ। ਗੁਰਮੁਖ ਪ੍ਰੇਮੀ ਨੇਮੀ ਕੁਝ ਬਾਣੀ ਪੜ੍ਹਨ ਵਾਲੇ, ਗੁਰਬਾਣੀ ਯਾਦ ਕਰਨ ਵਾਲੇ ਸਿੱਖ ਬਾਣੀ ਪੜ੍ਹਦੇ, ਕੁਝ ਸੰਗਤਾਂ ਭਾਵਨਾ ਦੇ ਨਾਲ ਉਸ ਬਾਣੀ ਨੂੰ ਸਰਵਣ ਕਰਦੀਆਂ ਪਈਆਂ, ਇਸ ਤਰ੍ਹਾਂ ਪ੍ਰੇਮ ਦੇ ਨਾਲ ਸੰਗਤਾਂ ਬੈਠ ਕੇ ਸਰਵਣ ਕਰਦੀਆਂ ਹਨ। ਧਿਆਨ ਧਰੈ ਗੁਰਮੂਰਤ ਭਾਈ, ਇਹ ਸਤਿਗੁਰੂ ਪਾਤਸ਼ਾਹ ਦੀ ਮੂਰਤੀ ਜਿਹੜਾ ਸਰੂਪ ਹੈ ਨਾ, ਉਹਦਾ ਧਿਆਨ ਧਾਰਨ ਕਰਦੀਆਂ ਸੰਗਤਾਂ, ਸਤਿਗੁਰਾਂ ਦੇ ਨੂਰਾਨੀ ਚਿਹਰੇ ਨੂੰ ਆਪਣੇ ਧਿਆਨ ਦੇ ਵਿੱਚ ਰੱਖ ਕੇ ਉਸ ਵੇਲੇ ਸੰਗਤਾਂ ਬੈਠੀਆਂ ਹੋਈਆਂ ਹਨ। ਦੀਨ ਤਿਲਾਂਜਲ ਸ੍ਰੀ ਪਤ ਕੇ ਹਿਤ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਵਾਸਤੇ ਉਸ ਵੇਲੇ ਫਿਰ ਅਰਦਾਸ ਬੇਨਤੀ ਕਰਦੇ ਹਨ। ਜਿਉਂ ਸਭ ਰੀਤ ਚਲੀ ਜਗ ਆਈ, ਜਿਵੇਂ ਕੋਈ ਰੀਤ ਹੁੰਦੀ ਹੈ, ਲੌਕਿਕ ਮਰਿਆਦਾ ਵੇਦ ਮਰਿਆਦਾ, ਲੌਕਿਕ ਮਰਿਆਦਾ ਉਹ ਹੁੰਦੀ ਹੈ ਜਿਹੜੀ ਖਾਨਦਾਨ ਦੀ ਪਰੰਪਰਾ ਹੁੰਦੀ ਹੈ, ਅਤੇ ਇਸੇ ਤਰ੍ਹਾਂ ਵੈਦਿਕ ਮਰਿਆਦਾ ਉਹ ਹੁੰਦੀ ਹੈ ਜਿਹੜੀ ਗ੍ਰੰਥਾਂ ਵਿੱਚ ਲਿਖੀ ਜਾਂਦੀ ਹੈ, ਜੋ ਸਿੱਖ ਇਤਿਹਾਸ ਦੇ ਗ੍ਰੰਥਾਂ ਵਿੱਚ ਲਿਖੀ ਗਈ, ਗੁਰੂ ਘਰ ਦੇ ਵੱਲੋਂ ਮੰਨੀ ਗਈ ਜਾਂ ਗੁਰੂ ਘਰ ਵੱਲੋਂ ਕੀਤੀ ਜਾਂਦੀ ਹੈ, ਉਸ ਮੁਤਾਬਕ ਸਾਰੀ ਕਿਰਿਆ ਮਹਾਰਾਜ ਦੇ ਸੰਸਕਾਰ ਦੀ ਹੋਈ ਹੈ। ਚੀਰ ਸਨੀਰ ਉਤਾਰ ਸਰੀਰ, ਅਤੇ ਫਿਰ ਉਸ ਵੇਲੇ ਸਰੀਰ ਦੇ ਜਿਹੜੇ ਕੱਪੜੇ ਹਨ ਉਹਨਾਂ ਨੂੰ ਉਤਾਰ ਕੇ ਰੇ ਪੁਨੇ ਔਰ ਥਿਰੇ ਵਿੱਚ ਆਈ, ਅਤੇ ਸਤਿਗੁਰਾਂ ਨੇ ਇਸ਼ਨਾਨ ਕਰਕੇ ਅਤੇ ਫਿਰ ਹੋਰ ਵਸਤਰ ਜਿਹੜੇ ਨੇ ਉਹ ਪਾ ਕੇ ਅਤੇ ਮਹਾਰਾਜ ਜੀ ਫਿਰ ਸਤਸੰਗਤ ਦੀਵਾਨ ਵਿੱਚ ਆ ਕੇ ਬੈਠੇ ਹਨ। ਦੁਹਰਾ ਸੁਣ ਕੇ ਗਾਵਤ ਸ਼ਬਦ ਕੋ ਪੁਨ ਪੌੜੀ ਤਹਿਲਾਏ, ਉੱਥੇ ਫਿਰ ਗੁਰਬਾਣੀ ਦੇ ਸ਼ਬਦ ਸੁਣੇ ਗਏ, ਗਾਏ ਗਏ, ਪੌੜੀ ਲਾ ਕੇ ਜਿਹੜੇ ਗੁਰੂ ਕੇ ਕੀਰਤਨੀਏ ਨੇ ਉਹ ਪੜ੍ਹਦੇ ਪਏ, ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ, ਆਪਾਂ ਇਹ ਪੌੜੀਆਂ ਸਰਵਨ ਕਰਦੇ। ਸੋ ਕਹਿੰਦੇ ਇਸ ਤਰ੍ਹਾਂ ਪੌੜੀਆਂ ਲਾ ਕੇ ਗੁਰਬਾਣੀ ਦੇ ਸ਼ਬਦ ਗਾ ਕੇ ਭੋਗ ਪਾਇਆ ਹੈ। ਭੋਗ ਪਾਏ ਅਰਦਾਸ ਕਰ ਸਭੂ ਸੀਸ ਨਿਵਾਏ, ਭੋਗ ਪਾਇਆ ਗਿਆ, ਅਰਦਾਸ ਕੀਤੀ ਗਈ, ਕੜਾ ਪ੍ਰਸ਼ਾਦ ਦੀ ਦੇਗ ਨੂੰ ਭੋਗ ਲੱਗਾ ਅਤੇ ਕਹਿਣ ਲੱਗੇ ਉਸ ਵੇਲੇ ਸੰਗਤਾਂ ਬੈਠੀਆਂ ਹਨ। ਸੋਈਆ ਆਏ ਤਿਹਾਵਲ ਬ੍ਰਿੰਦ ਗਏ ਉਬਰਤਾਏ ਦਿਓ ਸਭ ਸੰਗਤ ਮਾਹੀ, ਬਹੁਤਾ ਕੜਾ ਪ੍ਰਸ਼ਾਦ ਬਣਿਆ ਸੀ ਗੁਰੂ ਘਰ ਦੀ ਇਹ ਮਰਿਆਦਾ, ਸਾਹਿਬ ਗੁਰੂ ਨਾਨਕ ਦੇ ਪਾਤਸ਼ਾਹ ਤੋਂ ਇਹ ਕੜਾ ਪ੍ਰਸ਼ਾਦ ਦੀ ਮਰਿਆਦਾ, ਜੋ ਅਸੀਂ ਪ੍ਰਸ਼ਾਦ ਲੈਂਦੇ ਹਾਂ ਨਾ ਸੰਗਤ ਵਿੱਚ ਬੈਠ ਕੇ ਤਿਹਾਵਲ, ਇਹ ਪ੍ਰਸ਼ਾਦ ਦੀ ਮਰਿਆਦਾ ਸਾਹਿਬ ਗੁਰੂ ਨਾਨਕ ਦੇ ਪਾਤਸ਼ਾਹ ਤੋਂ ਚੱਲੀ ਹੈ। ਗੁਰੂ ਘਰ ਦੇ ਵਿੱਚ ਪ੍ਰਸ਼ਾਦ ਬਣਦਾ ਹੈ, ਸਤਿਗੁਰਾਂ ਦੀ ਆਗਿਆ ਬਚਨ ਹੁਕਮ ਵੀ ਨੇ, ਜਦੋਂ ਕੋਈ ਸਿੱਖ ਕਾਰਜ ਕਰਨਾ ਚਾਹਵੇ ਅਰਦਾਸ ਕਰਵਾਉਂਦਾ, ਕੜਾ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਅਰਦਾਸ ਕਰੇ, ਸਤਿਗੁਰੂ ਭਾਵਨਾ ਪੂਰੀ ਕਰਦੇ। ਸੋ ਉਸ ਮਿਤੀ ਦੇ ਮੁਤਾਬਕ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਜੀਆਂ ਨੇ ਸੰਗਤਾਂ ਨੂੰ ਸਿੱਖਾਂ ਨੂੰ ਕਹਿ ਕੇ ਆਖਿਆ ਕੜਾ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਜਾਵੇ, ਫਿਰ ਅਰਦਾਸ ਕੀਤੀ ਗਈ ਹੈ, ਸਾਰੀ ਸੰਗਤ ਵਿੱਚ ਉਸ ਵੇਲੇ ਪ੍ਰਸ਼ਾਦ ਵਰਤਾਏ ਗਏ ਹਨ। ਸ੍ਰੀ ਕਲਗੀਧਰ ਕੋ ਕਰ ਅਗਰੈ ਮੰਦ ਹੈ ਮੰਦ ਚਲੇ ਘਰ ਜਾਏ, ਸਤਿਗੁਰੂ ਪਾਤਸ਼ਾਹ ਹੌਲੀ ਹੌਲੀ ਸਾਰੀਆਂ ਸੰਗਤਾਂ ਤੋਂ ਅੱਗੇ ਅੱਗੇ ਆਪਣੇ ਕਦਮਾਂ ਦੇ ਨਾਲ ਚੱਲਦੇ ਹੋਏ ਘਰ ਨੂੰ ਜਾ ਰਹੇ ਹਨ। ਬੈਠਣ ਥਾਨ ਮੈਂ ਜਾਏ ਟਿੱਕੇ, ਜਿਹੜੀ ਬੈਠਣ ਦੀ ਜਗ੍ਹਾ ਹੈ ਉੱਥੇ ਜਾ ਕੇ ਸਤਿਗੁਰੂ ਪਾਤਸ਼ਾਹ ਜੀ ਬੈਠ ਗਏ, ਟਿੱਕ ਗਏ ਨੇ, ਜਿਹੜੀ ਜਗ੍ਹਾ ਬੈਠਣ ਵਾਲੀ ਹੈ ਘਰ ਦੇ ਵਿੱਚ ਜਾ ਕੇ ਬੈਠੇ ਹਨ। ਸ੍ਰੀ ਗੁਰ ਕੋ ਜਸ ਦੀਰਘ ਪ੍ਰਾਹੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦਾ ਜਸ ਜਿਹੜਾ ਗੁਰਮੁਖੋ ਬਹੁਤ ਵੱਡਾ ਹੈ, ਅਤੇ ਇਹ ਜਸ ਮਹਾਰਾਜ ਮੂੰਹੋਂ ਕਹਿੰਦੇ ਪਏ, ਸੰਗਤਾਂ ਵੀ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦੇ ਜਸ ਨੂੰ ਆਖਦੀਆਂ ਹਨ। ਆਉਂਦ ਪਏ ਜਗ ਧੀਰ ਸ਼ਿਮਾ ਧਰ, ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਧੀਰਜ ਦੇਣ ਦੀ ਅਵਧੀ ਕਹੀਏ ਸੀਮਾ ਨੇ। ਸੋ ਵਿਦਵਾਨਾਂ ਨੇ ਲਿਖਿਆ, ਕਹਿਣ ਲੱਗੇ ਜਿਵੇਂ ਧਰਤੀ ਜਿਹੜੀ ਹੈ ਨਾ ਉਹ ਧੀਰਜ ਦੀ ਹੱਦ ਹੈ, ਦੁਨੀਆਂ ਵਿੱਚ ਧਰਤੀ ਵਰਗਾ ਧੀਰਜ ਕਿਸੇ ਦਾ ਨਹੀਂ ਹੋ ਸਕਦਾ। ਧਰਤੀ ਦੇ ਉੱਪਰ ਕੋਈ ਟੋਇਆ ਮਾਰ ਕੇ ਕੋਈ ਖੂਹ ਲਾ ਦੇਵੇ ਤਾਂ ਧਰਤੀ ਸ਼ਰਾਪ ਨਹੀਂ ਦਿੰਦੀ ਹੈ ਕਿ ਤੂੰ ਮੈਨੂੰ ਕਿਉਂ ਇੰਨਾ ਦੁੱਖ ਦਿੱਤਾ ਹੈ। ਧਰਤੀ ਦਾ ਧੀਰਜ ਬਹੁਤ ਵੱਡਾ ਹੈ, ਪਰ ਕਹਿਣ ਲੱਗੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਧੀਰਜ ਜਿਹੜਾ ਹੈ ਨਾ ਉਹ ਧਰਤੀ ਨੂੰ ਵੀ ਮਾਤ ਪਾਉਣ ਵਾਲਾ, ਧਰਤੀ ਵੀ ਇਹ ਗੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਸਿੱਖਦੀ ਪਈ ਹੈ। ਇੰਨੀ ਤਾਕਤ ਹੁੰਦਿਆਂ ਹੋਇਆਂ ਵੀ ਪਾਤਸ਼ਾਹ ਮਹਾਰਾਜ ਜੀ ਲੋਹੇ ਦੇ ਪਿੰਜਰੇ ਵਿੱਚ ਕੈਦ ਆਮ ਇਨਸਾਨਾਂ ਵਾਂਗ ਬਣ ਕੇ ਬੈਠੇ ਰਹੇ, ਆਪਣੀ ਕੁਰਬਾਨੀ ਕੀਤੀ ਹੈ। ਕਹਿਣ ਲੱਗੇ ਸਤਿਗੁਰਾਂ ਦੇ ਵਿੱਚ ਭਾਈ ਗੁਣ ਏਡਾ ਵੱਡਾ ਧੀਰਜ ਦਾ, ਵੀ ਧਰਤੀ ਵੀ ਸਤਿਗੁਰਾਂ ਦੇ ਇਸ ਧੀਰਜ ਦਾ ਮੁਕਾਬਲਾ ਨਹੀਂ ਕਰ ਸਕਦੀ। ਇੰਨੀ ਸਹਿਣਸ਼ੀਲਤਾ ਮਹਾਰਾਜ ਜੀਆਂ ਦਾ, ਐਸਾ ਸ਼ਾਂਤ ਸੁਭਾਅ ਹੈ ਕਿ ਔਰੰਗਜ਼ੇਬ ਨੇ ਦੁੱਖ ਦੇਣ ਦੀ ਕੋਈ ਕਸਰ ਨਹੀਂ ਛੱਡੀ ਹੈ। ਸਤਿਗੁਰਾਂ ਨੂੰ ਪਿੰਜਰੇ ਵਿੱਚ ਕਈ ਦਿਨ ਬੰਦ ਕਰਕੇ ਬਿਠਾ ਛੱਡਿਆ, ਨਾ ਖੜ੍ਹਾ ਹੋਇਆ ਜਾ ਰਿਹਾ ਨਾ ਬੈਠਿਆ ਜਾ ਰਿਹਾ ਹੈ,
ਭੋਜਨ ਪ੍ਰਸ਼ਾਦਾ ਬੰਦ ਕੀਤਾ ਹੋਇਆ, ਕਈ ਤਰ੍ਹਾਂ ਦੇ ਕਸ਼ਟ ਦਿੰਦਾ ਔਰੰਗਜ਼ੇਬ, ਪਰ ਮਹਾਰਾਜ ਸਾਹਿਬ ਜੀ ਐਸੇ ਸੁੰਦਰ ਸੁਭਾਅ ਦੇ ਮਾਲਕ, ਪਾਤਸ਼ਾਹ ਨੇ ਕਿਸੇ ਤਰ੍ਹਾਂ ਦੇ ਵੀ ਕੋਈ ਸ਼ਰਾਪ ਦਾ ਬਚਨ ਨਹੀਂ ਮੂੰਹੋਂ ਨਿਕਲਿਆ, ਐਸੇ ਮਹਾਰਾਜ ਜੀ ਹਨ। ਮਾਨ ਕਿਸੂ ਮੈਂ ਪ੍ਰਾਪਤ ਨਾਹੀਂ, ਅਤੇ ਇਹੋ ਜਿਹੀ ਧੀਰਜ ਕਿਸੇ ਵਿੱਚ ਨਹੀਂ ਹੈ। ਦੁਨੀਆਂ ਦੇ ਵਿੱਚ ਲਹਿੰਦੇ ਚੜ੍ਹਦੇ ਜਿੱਧਰ ਨੂੰ ਮਰਜ਼ੀ ਚਲੇ ਜਾਓ, ਜਿਹੋ ਜਿਹੇ ਮਰਜ਼ੀ ਵਿਅਕਤੀ ਨੂੰ ਜਾ ਕੇ ਮਿਲ ਲਵੋ, ਪਰ ਜਿਹੜਾ ਧੀਰਜ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਵਿੱਚ ਹੈ, ਐਸੇ ਧੀਰਜ ਵਾਲੀ ਬਾਤ ਕਿਸੇ ਵਿੱਚ ਨਹੀਂ ਹੈ। ਕੀਨ ਮਹਾ ਅਪਰਾਧ ਦਿਲੇਸ਼ਵਰ, ਇਹ ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਨੇ ਬਹੁਤ ਵੱਡਾ ਅਪਰਾਧ ਕੀਤਾ, ਇਹੋ ਜਿਹਾ ਪਾਪ ਕੀਤਾ ਜਿਸ ਪਾਪ ਨੂੰ ਕਦੇ ਮਾਫ਼ ਨਹੀਂ ਕੀਤਾ ਜਾ ਸਕਦਾ ਹੈ। ਪਰ ਇਸ ਵੇਲੇ ਰਾਜ ਸੱਤਾ ਹੈ, ਇਸ ਵੇਲੇ ਤਾਕਤ ਹੈ, ਬਾਦਸ਼ਾਹੀ ਕੋਲ ਹੈ, ਫਰਮਾਨ ਚੱਲਦੇ ਪਏ, ਹੁਕਮ ਚੱਲਦੇ ਪਏ। ਜਦੋਂ ਕੋਈ ਤਾਕਤ ਮਨੁੱਖ ਦੇ ਕੋਲ ਆ ਜਾਂਦੀ ਹੈ, ਫਿਰ ਮਨੁੱਖ ਆਪੇ ਤੋਂ ਬਾਹਰ ਹੋ ਜਾਂਦਾ ਹੈ, ਆਪਣੀ ਮਨਮਰਜ਼ੀ ਦੇ ਫੈਸਲੇ ਕਰਦਾ ਹੈ। ਪਰ ਜਦੋਂ ਉਹਨਾਂ ਫੈਸਲਿਆਂ ਦੀ ਸਜ਼ਾ ਮਿਲਦੀ ਹੈ, ਫਿਰ ਉਸ ਵੇਲੇ ਕਰਲਾਉਂਦਾ ਹੈ। ਮਹਾਰਾਜ ਦਾ ਬਚਨ ਹੈ, ਜਿਸ ਹੱਥ ਜੋਰ ਕਰ ਵੇਖੈ ਸੋਏ, ਜਿਹਦੇ ਹੱਥ ਵਿੱਚ ਤਾਕਤ ਹੁੰਦੀ ਹੈ ਨਾ, ਗੁਰਮੁਖ ਆਪਣੀ ਤਾਕਤ ਦੀ ਅਜਮਾਇਸ਼ ਜ਼ਰੂਰ ਕਰਕੇ ਵੇਖਦਾ ਕਿ ਮੇਰੇ ਵਿੱਚ ਇੰਨਾ ਬਲ ਹੈ, ਮੈਂ ਆਹ ਕੰਮ ਆਪਣੀ ਮਰਜ਼ੀ ਦੇ ਨਾਲ ਕਰਾਂ। ਇਸ ਵੇਲੇ ਤਾਕਤ ਔਰੰਗਜ਼ੇਬ ਦੇ ਹੱਥ ਵਿੱਚ ਹੈ, ਹਿੰਦੁਸਤਾਨ ਦਾ ਬਾਦਸ਼ਾਹ ਹੈ, ਪਰ ਕਹਿਣ ਲੱਗੇ ਆਪਣੀ ਤਾਕਤ ਦਾ ਗਲਤ ਪ੍ਰਯੋਗ ਕਰਕੇ ਇਸਨੇ ਐਸਾ ਕੁਕਰਮ ਵਾਲਾ ਪਾਪ ਕੀਤਾ ਹੈ। ਮੂੜ ਮਤੀ ਦੁੱਖ ਦੋਜ਼ਕ ਪਾਵੇ, ਇਹ ਮੂਰਖ ਮਤ ਵਾਲੇ ਨੂੰ ਨਰਕਾਂ ਦੀ ਸਜ਼ਾ ਮਿਲਣੀ ਹੈ, ਨਰਕਾਂ ਵਿੱਚ ਪੈਣਾ ਪਵੇਗਾ। ਸਤਿਗੁਰੂ ਪਾਤਸ਼ਾਹ ਜੀਆਂ ਦਾ ਬਚਨ ਹੈ, ਪਾਪੀ ਪਾਪ ਕਮਾਉਂਦੇ ਕਰਦੇ ਹਾਏ ਹਾਏ, ਨਾਨਕ ਜਿਉਂ ਮਥਨ ਮਧਾਣੀ ਆ ਤਿਉਂ ਮਸੇ ਧਰਮ ਰਾਏ। ਐਸੀਆਂ ਭਿਆਨਕ ਸਜ਼ਾਵਾਂ ਜਿਹੜੀਆਂ ਨੇ ਉਹ ਪ੍ਰਾਪਤ ਹੁੰਦੀਆਂ ਪਾਪੀ ਮਨੁੱਖ ਨੂੰ ਜਿਹੜਾ ਕੋਈ ਪਾਪ ਕਰਮ ਕਰਦਾ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਇਹ ਪਾਪ ਕਰਮ ਦੀ ਸਜ਼ਾ ਮਿਲਦੀ ਜ਼ਰੂਰ ਹੈ। ਸੋ ਮਹਾਰਾਜ ਜੀਆਂ ਦਾ ਬਚਨ ਆਪਾਂ ਪੜ੍ਹਦੇ ਹਾਂ, ਗੁਰਮੁਖ ਆਵੇ ਗੁਰਮੁਖ ਜਾਵੇ, ਸੋ ਮਨਮੁਖ ਆਵੇ ਮਨਮੁਖ ਜਾਵੇ, ਮਨਮੁਖ ਫਿਰ ਫਿਰ ਚੋਟਾਂ ਖਾਵੇ, ਜਿਤਨੇ ਨਰਕ ਸੇ ਮਨਮੁਖ ਭੋਗੇ ਗੁਰਮੁਖ ਲੇਪ ਨਮਾਸਾ ਹੈ। ਇਹ ਮਾਰੂ ਰਾਗ ਦੇ ਵਿੱਚ ਮਹਾਰਾਜ ਦੇ ਬਚਨ ਨੇ ਕਿ ਮਨਮੁਖ ਵਾਰ ਵਾਰ ਆਉਂਦਾ ਅਤੇ ਜਾਂਦਾ ਜ਼ਰੂਰ ਹੈ, ਪਰ ਸਾਰੇ ਨਰਕਾਂ ਦੇ ਵਿੱਚ ਮਨਮੁਖ ਨੂੰ ਸੁੱਟਿਆ ਜਾਂਦਾ ਸਜ਼ਾ ਲੈਣ ਵਾਸਤੇ, ਕਿਉਂਕਿ ਪਾਪ ਇੰਨੇ ਬੜੇ ਭਿਆਨਕ ਕੀਤੇ ਹੋਏ, ਉਹਨਾਂ ਪਾਪਾਂ ਦੀ ਸਜ਼ਾ ਮਿਲਦੀ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਕਿ ਦੋਜਕ ਪਾਏ ਸਿਰਜਣ ਹਾਰੇ, ਲੇਖਾ ਮੰਗੈ ਬਾਣੀਆਂ, ਪਾਪ ਕਰੇ ਦੜ ਸਰਪਰ ਮੁੱਠੇ, ਅਜਰਾ ਈਲ ਫੜੇ ਫੜ ਪੁੱਠੇ, ਦੋਜਕ ਪਾਏ ਸਿਰਜਣ ਹਾਰੇ, ਲੇਖਾ ਮੰਗੈ ਬਾਣੀਆਂ। ਇਹ ਜਿਹੜੇ ਜਮਦੂਤ ਨੇ ਉਹਨਾਂ ਦੇ ਨਾਮ ਨੇ, ਅਜਰਾਈਲ ਮੇਕਾਈਲ ਜਬਰਾਈਲ ਇਤਿਹਾਸ ਗ੍ਰੰਥਾਂ ਵਿੱਚ ਲਿਖੇ ਗਏ। ਅਤੇ ਸਤਿਗੁਰੂ ਪਾਤਸ਼ਾਹ ਉਹਨਾਂ ਦੂਤਾਂ ਦੇ ਵਿੱਚੋਂ ਇੱਕ ਦੂਤ ਦਾ ਨਾਮ ਲੈ ਕੇ ਆਖਣ ਲੱਗੇ, ਕਹਿਣ ਲੱਗੇ, ਪਾਪ ਕਰੇ ਦੜ ਸਰਪਰ ਮੁੱਠੇ, ਅਜਰਾਈਲ ਫੜੇ ਫੜ ਪੁੱਠੇ। ਇੱਕ ਮੌਤ ਦਾ ਫਰਿਸ਼ਤਾ ਅਜਰਾਈਲ ਜਦੋਂ ਆ ਕੇ ਪਕੜੇਗਾ, ਫਿਰ ਬੜੀ ਭਾਰੀ ਸਜ਼ਾ ਦੇਵੇਗਾ। ਅਜਰਾਈਲ ਫੜੇ ਫੜ ਪੁੱਠੇ, ਦੋਜਕ ਪਾਏ ਸਿਰਜਣ ਹਾਰੇ, ਸਿਰਜਣਹਾਰ ਅਕਾਲ ਪੁਰਖ ਨੇ ਨਰਕਾਂ ਵਿੱਚ ਸੁੱਟ ਦੇਣਾ। ਲੇਖਾ ਮੰਗੈ ਬਾਣੀਆਂ, ਬਾਣੀਆਂ ਜਿਹੜਾ ਧਰਮ ਰਾਜਾ ਲੇਖਾ ਮੰਗੇਗਾ, ਹਿਸਾਬ ਮੰਗੇਗਾ, ਜਿਸ ਤਰ੍ਹਾਂ ਬਾਣੀਆਂ ਵਹੀ ਖਾਤਾ ਖੋਲ੍ਹ ਕੇ ਬੈਠ ਜਾਵੇ, ਇੱਕ ਇੱਕ ਪੈਸੇ ਦਾ ਹਿਸਾਬ ਕੱਢ ਲੈਂਦਾ, ਇੱਕ ਇੱਕ ਪੈਸੇ ਨੂੰ ਜੋੜਦਾ, ਪਾਈ ਪਾਈ ਨੂੰ ਜੋੜ ਕੇ, ਵਿਆਹ ਜੋੜ ਕੇ ਬੜਾ ਵੱਡਾ ਖਾਤਾ ਬਣਾ ਲੈਂਦਾ, ਕਿਉਂਕਿ ਉਹਦੀ ਵਹੀ ਖਾਤੀ ਵਿੱਚ ਸਾਰੇ ਕੀਤੇ ਹੋਏ, ਕਿੰਨੇ ਪੈਸੇ ਕਦੋਂ ਲੈ, ਕਿੰਨੀ ਵਿਆਜ 'ਤੇ ਲੈ, ਕਿੰਨੇ ਲੈ ਸਨ, ਕਿੰਨੇ ਗਵਾਹੀ ਪਾਈ ਹੈ, ਸਾਰਾ ਕੁਝ ਹਿਸਾਬ ਉਹਦੇ ਕੋਲ ਲਿਖਿਆ ਹੋਇਆ। ਅਤੇ ਜਿੰਨੇ ਪੈਸੇ ਲੈ ਨੇ ਉਹ ਮੁੱਕਰ ਨਹੀਂ ਸਕਦਾ ਹੈ, ਉਹਦਾ ਹਿਸਾਬ ਦੇਣਾ ਪਵੇਗਾ। ਕਹਿਣ ਲੱਗੇ ਜਦੋਂ ਉਹ ਬਾਣੀਆਂ ਧਰਮ ਰਾਜਾ ਬੈਠਦਾ ਨਾ ਆਪਣੀ ਕੁਰਸੀ 'ਤੇ, ਉਸ ਵੇਲੇ ਜੀਵ ਨੂੰ ਸਾਹਮਣੇ ਪੇਸ਼ ਕੀਤਾ ਜਾਂਦਾ ਹੈ, ਵਹੀ ਖਾਤੇ ਖੁੱਲ੍ਹਦੇ ਨੇ, ਫਿਰ ਇੱਕ ਇੱਕ ਸਵਾਸ ਦਾ ਉਹ ਲੇਖਾ ਲੈਂਦਾ ਵੀ ਕਿਹੜਾ ਸਾਹ ਕਿੱਥੇ ਲਿਆ ਸੀ, ਕਿਹੜੀ ਗੱਲ ਤੂੰ ਮੂੰਹੋਂ ਕਦੋਂ ਕਹੀ ਸੀ, ਕਿਹੜੀ ਗੱਲ ਤੂੰ ਕਦੋਂ ਸੁਣੀ ਸੀ, ਕਿਸ ਵੇਲੇ ਤੂੰ ਅੱਖਾਂ ਦੇ ਨਾਲ ਵੇਖਿਆ ਸੀ, ਕਿਸ ਵੇਲੇ ਪੈਰਾਂ ਨਾਲ ਚੱਲ ਕੇ ਮਾੜੇ ਪਾਸੇ ਗਿਆ ਸੀ। ਮਹਾਰਾਜ ਕਹਿਣ ਲੱਗੇ, ਲੇਖਾ ਮੰਗੈ ਬਾਣੀਆਂ, ਇੱਥੇ ਧਰਮ ਰਾਜੇ ਨੂੰ ਬਾਣੀਆਂ ਲਿਖਿਆ, ਜਿਵੇਂ ਬਾਣੀਆਂ ਹਿਸਾਬ ਕਿਤਾਬ ਦੀ ਪਾਈ ਪਾਈ ਜੋੜ ਲੈਂਦਾ, ਪੈਸੇ ਪੈਸੇ ਦਾ ਹਿਸਾਬ ਮੰਗ ਲੈਂਦਾ ਹੈ, ਧਰਮ ਰਾਜ ਨੇ ਤੇਰੇ ਕੋਲੋਂ ਇਕੱਲੇ ਇਕੱਲੇ ਸਵਾਸ ਦਾ ਹਿਸਾਬ ਮੰਗ ਲੈਣਾ ਜਿਹੋ ਜਿਹਾ ਤੂੰ ਕਰਮ ਕੀਤੇ। ਇੱਥੇ ਪਾਤਸ਼ਾਹ ਕਹਿਣ ਲੱਗੇ, ਇਸ ਮੂਰਖ ਨੂੰ ਨਰਕਾਂ ਵਿੱਚ ਪੈਣਾ ਪਵੇਗਾ, ਐਸੀ ਭਾਰੀ ਸਜ਼ਾ, ਇਸ ਦੁਨੀਆਂ ਦੇ ਵਿੱਚ ਵੀ ਸਜ਼ਾ ਪਾ ਕੇ ਮਰਿਆ,
ਜਦੋਂ ਅੰਤ ਵੇਲਾ ਆਇਆ ਔਰੰਗੇ ਦਾ, ਔਰੰਗਾਬਾਦ ਦੀ ਧਰਤੀ ਅਤੇ ਉੱਧਰ ਕਿਤੇ ਦੱਖਣ ਵਾਲੇ ਪਾਸੇ ਰਹਿੰਦਾ, ਐਸੀ ਹਾਲਤ ਬਣ ਗਈ ਕਿ ਇਸ ਨੂੰ ਬੰਨ ਪੈ ਗਏ ਆਪਣੇ ਸਰੀਰ ਦੇ। ਨਾ ਬਾਥਰੂਮ ਕਰ ਹੁੰਦਾ, ਨਾ ਸਰੀਰ ਦੀ ਕਿਰਿਆ ਕਰ ਹੁੰਦੀ ਹੈ। ਮਲ ਮੂਤਰ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਿਆ, ਐਸੀ ਸਜ਼ਾ ਦੇ ਨਾਲ ਤੜਫ ਤੜਫ ਕੇ ਮਰਦਾ ਪਿਆ। ਐਸੀ ਸਜ਼ਾ ਜਿਉਂਦਿਆਂ ਮਿਲੀ, ਮਰ ਕੇ ਤਾਂ ਫਿਰ ਨਰਕਾਂ ਵਿੱਚ ਮਿਲਣੀ ਮਿਲਣੀ ਹੈ। ਕਹਿਣ ਲੱਗੇ ਇਸ ਪਾਪੀ ਨੂੰ ਸਜ਼ਾ ਤੋਂ ਬਿਨਾਂ ਮੁਕਤੀ ਨਹੀਂ ਹੈ। ਹਿੰਦ ਕੀ ਟੇਕ ਰੱਖੀ ਸਰ ਦੇ ਕਰ। ਸਤਿਗੁਰੂ ਪਾਤਸ਼ਾਹ ਜੀਆਂ ਨੇ ਜਿਹੜਾ ਬਚਨ ਆਖਿਆ ਸੀ ਨਾ, ਜਦੋਂ ਕਸ਼ਮੀਰੀ ਪੰਡਿਤ ਚੱਲ ਕੇ ਆਏ, ਕਸ਼ਮੀਰੀ ਪੰਡਿਤਾਂ ਨੇ ਜਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕਹਿ ਬਚਨ ਅਨੁਸਾਰ ਔਰੰਗਜ਼ੇਬ ਨੂੰ ਆਖਿਆ ਸੀ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਮੁਸਲਮਾਨ ਬਣ ਜਾਣ, ਅਸੀਂ ਆਪਣੇ ਆਪ ਮੁਸਲਮਾਨ ਹੋਵਾਂਗੇ। ਉਹ ਬਚਨ ਮਹਾਰਾਜ ਨੇ ਜਿਉਂ ਦਾ ਤਿਉਂ ਬਣਾ ਕੇ ਰੱਖਿਆ, ਕੁਰਬਾਨੀ ਕੀਤੀ, ਪਰ ਬਚਨ ਤੋਂ ਪਿੱਛੇ ਨਹੀਂ ਹਟੇ। ਕਹਿਣ ਲੱਗੇ ਐਸੇ ਸਤਿਗੁਰੂ ਹਨ। ਪੂਰਬ ਕੀ ਮਰਜ਼ਾਦ ਜੋ ਆਵੇ। ਸਤਿਗੁਰੂ ਪਾਤਸ਼ਾਹ ਜੀਆਂ ਦੀ ਇਹ ਜਿਹੜੀ ਮਰਿਆਦਾ ਹੈ ਨਾ, ਸ਼ੁਰੂ ਤੋਂ ਚੱਲੀ ਆਉਂਦੀ ਹੈ ਕਿ ਮਹਾਰਾਜ ਜਿਨ੍ਹਾਂ ਦੀ ਬਾਂਹ ਫੜ ਲੈਂਦੇ ਨਾ, ਬਾਂਹ ਨਹੀਂ ਛੱਡਦੇ। ਤੇਗ ਬਹਾਦਰ ਬੋਲਿਆ ਧਰ ਪਈ ਹੈ, ਧਰਮ ਨਾ ਛੋਡੀਐ, ਬਾਹੇ ਜਿਨ੍ਹਾਂ ਦੀ ਪਕੜੀ ਹੈ ਸਰਦੀਜੈ, ਬਾਹੇ ਨਾ ਛੋਡੀਏ। ਮਹਾਰਾਜ ਦੇ ਬਚਨ ਨੇ, ਜਿਹਦੀ ਇੱਕ ਵਾਰੀ ਬਾਂਹ ਫੜ ਲਈ ਨਾ, ਜਿਹਦੇ ਸਾਥ ਵਾਸਤੇ ਖੜ੍ਹੇ ਹੋ ਗਏ, ਜਿਹਦੇ ਵੱਲ ਜਾ ਕੇ ਹਾ ਦਾ ਨਾਰਾ ਲਾ ਦਿੱਤਾ, ਫਿਰ ਭਾਵੇਂ ਸਰੀਰ ਲੇਖੇ ਲੱਗ ਜਾਵੇ ਪਰ ਮੈਦਾਨ ਨਹੀਂ ਛੱਡਿਆ ਜਾਂਦਾ। ਇਹ ਗੁਰੂ ਘਰ ਦੀ ਮਰਿਆਦਾ ਹੈ। ਸੋ ਕਹਿਣ ਲੱਗੇ ਕਿ ਸਤਿਗੁਰੂ ਪਾਤਸ਼ਾਹ ਐਸੇ ਮਹਾਨ ਨੇ, ਸੋ ਜਿਨ੍ਹਾਂ ਨੂੰ ਆਪਣੀ ਸ਼ਰਨ ਵਿੱਚ ਰੱਖ ਲੈਂਦੇ ਉਹਨਾਂ ਦੇ ਪਾਰ ਉਤਾਰੇ ਕਰਦੇ ਹਨ। ਨਾਹੀਂ ਤਾਂ ਵੇਦ ਪੁਰਾਣ ਜੇ ਤੀਰਥ। ਕਹਿਣ ਲੱਗੇ ਨਹੀਂ ਤੇ ਇਹ ਜਿਹੜੇ ਵੇਦ ਨੇ, ਚਾਰ ਵੇਦ ਨੇ ਹਿੰਦੂ ਮਤ ਦੇ ਗ੍ਰੰਥ, ਯਜੁਰਵੇਦ, ਰਿਗਵੇਦ, ਸ਼ਾਮ ਵੇਦ ਅਤੇ ਅਥਰਵਣ ਵੇਦ। ਇਹ ਜਿਹੜੇ ਚਾਰ ਵੇਦ ਅਤੇ ਜਿੰਨੇ ਵੀ ਹੋਰ ਪੁਰਾਣ ਨੇ, 18 ਪੁਰਾਣ ਨੇ, 18 ਗ੍ਰੰਥ, ਇਹਨਾਂ 18 ਪੁਰਾਣਾਂ ਵਿੱਚ ਦੇਵਤਿਆਂ ਦੀ ਕਥਾ ਲਿਖੀ ਹੈ। ਸ਼ਿਵ ਪੁਰਾਣ ਹੈ, ਗਰੁੜ ਪੁਰਾਣ ਹੈ, ਵਿਸ਼ਨੂੰ ਪੁਰਾਣ ਹੈ, ਉਹਨਾਂ ਪੁਰਾਣਾਂ ਦੇ ਨਾਮ ਨੇ। ਉਹਨਾਂ ਵਿੱਚ ਉਸ ਦੇਵਤੇ ਦੀ ਕਥਾ ਲਿਖੀ ਹੈ, ਕਦੋਂ ਕੀ ਕੀਤਾ, ਕਦੋਂ ਕਿਹੜਾ ਤੀਰਥ ਬਣਿਆ। ਇਹ ਜਿਹੜੇ ਚਾਰ ਵੇਦ ਅਤੇ 18 ਪੁਰਾਣ ਨੇ, ਜਿੰਨੇ ਵੀ ਤੀਰਥ ਹਨ ਧਾਰਮਿਕ, ਉਹਨਾਂ ਦੀ ਗਿਣਤੀ ਹੈ। ਦੇਵਨ ਦੇਹੁਰੇ ਰੀਤ ਮਿਟਾਵੇ। ਇਹ ਸਾਰੀ ਰੀਤੀ ਮਿਟਾ ਦੇਣੀ ਸੀ ਔਰੰਗਜ਼ੇਬ ਨੇ, ਮਿਟ ਜਾਂਦੀ। ਨਾ ਵੇਦ ਰਹਿ ਜਾਣੇ ਸਨ, ਨਾ ਪੁਰਾਣ ਰਹਿ ਜਾਂਦੇ, ਨਾ ਧਾਰਮਿਕ ਸਥਾਨ ਇਸ ਨੇ ਰਹਿਣ ਦੇਣੇ ਸਨ। ਸਾਰੇ ਧਾਰਮਿਕ ਸਥਾਨ ਭਾਵੇਂ ਦੇਹਰਾਦੂਨ ਦੇ ਵਿੱਚ ਕਈ ਸਥਾਨ ਬਣੇ ਨੇ, ਇਸੇ ਤਰ੍ਹਾਂ ਹੋਰ ਵੀ ਕਈ ਜਗ੍ਹਾ ਇਹੋ ਜਿਹੀਆਂ ਮਹਾਨ ਵੱਡੇ ਵੱਡੇ ਤੀਰਥ, ਇਹ ਸਾਰੇ ਔਰੰਗਜ਼ੇਬ ਨੇ ਮਿਟ ਦੇਣੇ ਸਨ, ਖਤਮ ਕਰ ਦੇਣੇ, ਜੇ ਸਤਿਗੁਰੂ ਪਾਤਸ਼ਾਹ ਕੁਰਬਾਨੀ ਨਾ ਕਰਦੇ। ਸ੍ਰੀ ਗੁਰਦੇਵ ਬਿਨਾਂ ਹੋਏ ਕੌਣ। ਸਤਿਗੁਰੂ ਪਾਤਸ਼ਾਹ ਤੋਂ ਬਿਨਾਂ ਕੌਣ ਹੈ ਭਾਈ ਇਹੋ ਜਿਹਾ, ਜਿਹੜਾ ਐਸੀ ਵੱਡੀ ਕੁਰਬਾਨੀ ਕਰ ਸਕਦਾ ਹੈ। ਧਾਰਮਿਕ ਸਥਾਨਾਂ ਨੂੰ ਰੱਖਣ ਵਾਸਤੇ ਕੁਰਬਾਨੀ ਕਰਦੇ ਪਏ ਪਾਤਸ਼ਾਹ ਮਹਾਰਾਜ ਸਾਹਿਬ ਜੀ ਆਪ, ਵੇਦਾਂ ਦੀ ਰਾਖੀ ਕਰਨ ਵਾਸਤੇ, ਪੁਰਾਣਾਂ ਦੀ ਰਾਖੀ ਧਾਰਮਿਕ ਗ੍ਰੰਥ ਦੇ ਨਾਲ, ਭਾਵੇਂ ਉਹਨਾਂ ਵੇਦਾਂ ਪੁਰਾਣਾਂ ਦੇ ਵਿੱਚ ਸਤਿਗੁਰਾਂ ਦਾ ਕੋਈ ਬਹੁਤਾ ਲੈਣਾ ਦੇਣਾ ਨਹੀਂ ਹੈ, ਪਰ ਕਿਸੇ ਦੇ ਉੱਪਰ ਹੁੰਦਾ ਜ਼ੁਲਮ ਇਹ ਮਹਾਰਾਜ ਵੇਖ ਨਹੀਂ ਸਕਦੇ, ਐਸੇ ਜ਼ੁਲਮ ਨੂੰ ਮਿਟਣ ਵਾਸਤੇ ਸ਼ਹਾਦਤ ਦਿੰਦੇ ਹਨ। ਜੋ ਪ੍ਰਾਣ ਕੋ ਦੇ ਜਗ ਧਰਮ ਟਿਕਾਵੇ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਆਪਣੇ ਪ੍ਰਾਣਾਂ ਦੀ ਆਹੁਤੀ ਦੇ ਕੇ, ਆਪਣੇ ਪ੍ਰਾਣਾਂ ਦੀ ਬਲੀ ਦੇ ਕੇ ਗੁਰਮੁਖੋ ਮਹਾਰਾਜ ਜੀਆਂ ਨੇ ਸੰਸਾਰ ਦੇ ਵਿੱਚ ਟਿਕਾ ਕੇ ਰੱਖਿਆ ਧਰਮ ਨੂੰ, ਧਰਮ ਨੂੰ ਉੱਡਣ ਨਹੀਂ ਦਿੱਤਾ ਹੈ। ਕਿਉਂਕਿ ਵਿਦਵਾਨਾਂ ਨੇ ਲਿਖਿਆ ਧਰਮ ਦੀਆਂ ਚਾਰ ਰਾਜਧਾਨੀਆਂ ਹੁੰਦੀਆਂ, ਚੌਵਾਂ ਥਾਵਾਂ 'ਤੇ ਧਰਮ ਟਿਕੇ ਅਤੇ ਫਿਰ ਧਰਮ ਦੁਨੀਆਂ 'ਤੇ ਰਹਿ ਸਕਦਾ, ਪਰ ਜੇ ਚੌਵਾਂ ਥਾਵਾਂ ਤੋਂ ਧਰਮ ਉੱਡ ਜਾਵੇ ਤਾਂ ਫਿਰ ਖਤਮ ਹੋ ਜਾਂਦਾ ਹੈ। ਪਹਿਲੀ ਰਾਜਧਾਨੀ ਵਿਦਵਾਨਾਂ ਨੇ ਰਾਜਾ ਮੰਨਿਆ ਹੈ, ਜੇ ਰਾਜਾ ਧਰਮੀ ਹੋਵੇਗਾ, ਪ੍ਰਜਾ ਆਪਣੇ ਆਪ ਉਹਦੇ ਵੱਲ ਵੇਖ ਕੇ ਧਰਮੀ ਹੋ ਜਾਵੇਗੀ, ਜੇ ਰਾਜਾ ਸੰਤੋਖੀ ਹੋਵੇਗਾ ਤਾਂ ਪ੍ਰਜਾ ਵੀ ਉਸੇ ਤਰ੍ਹਾਂ ਦੀ ਹੋਵੇਗੀ, ਪਰ ਜੇ ਰਾਜੇ ਹੀ ਲੋਟੂ ਹੋ ਜਾਣ, ਬੇਈਮਾਨ ਹੋ ਜਾਣ, ਵਿਕਾਰੀ ਹੋ ਜਾਣ, ਤਾਂ ਫਿਰ ਪ੍ਰਜਾ ਵੀ ਤਾਂ ਉਹੋ ਜਿਹੀ ਹੈ। ਜੇ ਰਾਜੇ ਵਿਕ ਸਕਦੇ, ਵੱਡੀ ਵੱਡੀ ਰਿਸ਼ਵਤ ਲੈ ਕੇ ਅਤੇ ਗਲਤ ਚੀਜ਼ਾਂ ਦੇ ਉੱਪਰ ਦਸਤਖਤ ਕਰ ਸਕਦੇ, ਤਾਂ ਫਿਰ ਪ੍ਰਜਾ ਵੀ ਤਾਂ ਉਹੋ ਜਿਹੀ ਹੈ। ਜਿਹੋ ਜਿਹਾ ਰਾਜਾ ਉਹੋ ਜਿਹੀ ਪ੍ਰਜਾ ਹੋ ਜਾਂਦੀ ਹੈ। ਜੇ ਰਾਜਾ ਧਰਮੀ ਹੋਵੇ ਤਾਂ ਲੋਕ ਧਰਮੀ ਬਣ ਗਏ, ਇਹ ਪਹਿਲਾ ਸਥਾਨ ਹੈ ਧਰਮ ਨੂੰ ਟਿਕਾਉਣ ਦਾ। ਦੂਜਾ ਜਿਹੜਾ ਸਥਾਨ ਹੈ ਧਰਮ ਵਾਸਤੇ, ਉਹ ਬਣਿਆ ਹੋਇਆ ਧਾਰਮਿਕ ਸਥਾਨ, ਜਿੱਥੋਂ ਧਰਮ ਦੀ ਆਵਾਜ਼ ਆਉਣੀ ਹੈ, ਜਿੱਥੋਂ ਵੇਦਾਂ ਸ਼ਾਸਤਰਾਂ ਦਾ ਉਪਦੇਸ਼ ਆਉਣਾ ਹੈ। ਪਰ ਜੇ ਧਾਰਮਿਕ ਸਥਾਨਾਂ 'ਤੇ ਰਹਿਣ ਵਾਲੇ ਲੋਕ ਜਾਂ ਧਾਰਮਿਕ ਸਥਾਨਾਂ 'ਤੇ ਵੀ ਪਾਪ ਹੋਣ ਲੱਗ ਪਵੇ, ਫਿਰ ਧਰਮ ਗੁਰਮੁਖੋ ਕਿੱਥੇ ਰਹੇਗਾ, ਧਰਮ ਨੂੰ ਦੌੜਨਾ ਪਵੇਗਾ। ਤੀਜਾ ਸਥਾਨ ਧਰਮ ਦਾ ਮੰਨਿਆ ਜਾਂਦਾ ਜਿਹੜੇ ਧਾਰਮਿਕ ਆਗੂ ਨੇ, ਜਥੇਦਾਰ ਨੇ, ਬ੍ਰਾਹਮਣ ਨੇ, ਕਾਜੀ ਨੇ, ਮੁਲਾਣੇ ਨੇ, ਪੰਡਿਤ ਨੇ, ਇਹਨਾਂ ਨੂੰ ਧਰਮ ਦਾ ਤੀਜਾ ਘਰ ਮੰਨਿਆ ਜਾਂਦਾ। ਜੇ ਇਹ ਕੌਮ ਦੇ ਮੁਖੀਏ ਜਿਹੜੇ ਕਿ ਧਰਮ ਦੀ ਗੱਲ ਕਰਦੇ, ਗ੍ਰੰਥਾਂ ਨੂੰ ਪੜ੍ਹ ਕੇ ਸੁਣਾਉਂਦੇ, ਜੇ ਇਹ ਵੀ ਧਰਮੀ ਬਣ ਜਾਣ ਤਾਂ ਵੀ ਧਰਮ ਬਚਿਆ ਰਹਿੰਦਾ।
कि धर्म के उदाहरण दे के समझाया जाए दुनिया नू। सो ये तीजा घर मनिया विद्वाना ने धर्म के टिके रहन दा। ते चौथा घर धर्म का जिहड़ा है उन्हें संत महात्मा गुरमुख ब्रह्म ज्ञानी फिर उन्होंने भी धर्म भी जो उठ जाए जे साधु संती पापी बन जाए चोर बन जाए कुकर्मी बन जाए तो फिर चोर का तो संत का फायदा लाभ की होया फर्क की होया। चोर भी चोर है तो संत भी चोर है। जे संत भी ठग बन जाए कुकर्मी बन जाए तो कुकर्मी तो पहले ही दुनिया से बड़े ने फिर धर्म कित्थे रहेगा। सतगुरु पातशाह ऐसे संत ने आख्या असीं धर्म नूं जान नहीं देवांगे शरीर की कुरबानी करांगे। ऐसे संत ने जिन्हां ने धर्म नूं बचा के रखिया है। सदा गुरु तेग बहादुर सतगुरु पातशाह महाराज साहब जी बड़े बहादुर हैं। कला नाम ही बहादुर नहीं है बहादुरी करके भी विखाई है। धन गुरु गोबिंद सिंह महाराज जी के पिता गुरु तेग बहादुर पातशाह का जदों अवतार होया ना तो सतगुरु हरगोबिंद पातशाह पहली बारी मिले तो मातावां ने सतगुरां नूं चुक के गुरु तेग बहादुर पातशाह नूं धन गुरु हरगोबिंद पातशाह की झोली में जिस वेले लम्मे पाया नाल ही बचन आख्या सतगुरु इहदा नामकरण करो बच्चे अपने दा तुहाडा सब तो छोटा साहबजादा है। तो धन गुरु हरगोबिंद पातशाह के मुखों जिहड़ा नाम निकलिया नाम है तेग बहादुर। ये नाम आप रखिया उस वेले संगतां सुन के हैरान हुई महाराज कहन लगे आने वाले समय में एडा वड्डा बहादुर होगा ये वर्गा बहादुर कोई नहीं होगा धर्म के वास्ते कुरबानी करेगा दुनिया की तेग इस नूं कट नहीं सकेगी ऐसी इहदी बहादुरी दुनिया में प्रसिद्ध होगी। इतिहास आपां पिछे वतन सरवण कर लै औरंगजेब ने बड़ी महंगी तलवार बना के लियांदी है बड़ा वड्डा सैयद बल वाला लियांदा गया तलवार का वार करन वास्ते पर धन गुरु तेग बहादुर पातशाह जी सीस दे तक औरंगे दी तलवार पहुँच नहीं पाई महाराज जी ने सीस पहले ही जुदा करके रख दिता। ऐसे बहादुर महाराज जी जिन्हों का नाम तेग बहादुर है वाकई ही उन्होंने बहादुरी करके दिखाई है। कीन बहादुरी राख दिखाई सतगुरु पातशाह जी ने ऐसी बहादुरी करके धर्म नूं राख के विखाया है। बहादुर वह हुंदा है जिहड़ा किसी का भला करे जिहड़ा किसी के भले कर्म नूं करन वास्ते अपनी कुरबानी कर देवे पर बहादुरी तो पिछे ना हटे। गुरु तेग बहादुर पातशाह का नाम एवें तेग बहादुर नहीं है वाकया ही बहादुरी करके विखाई है हिंदू धर्म की रक्षा की है। जो पुरते सिख सीस को लिया जेड़ा भी जेड़ा सिख सीस लैके आया ये तो हुण आपां इतिहास सरवण करांगे भाई जैता जी का कहन लगे भाई जैता जी सीस लैके आए ना दिल्ली तो जिहड़ा सिख भाई जैता जी जिहड़े सीस लैके आए हन जै ताहे समीप बिठाए सतगुरां ने आवाज मारी भाई जैते नूं कोल बिठा लिया महाराज जिया ने महाराज कोल बिठा के कहन लगे भाई जैतिया असीं कुछ गल्लां तेरे कोलों पुछनियां ने कुछ सवाल पुछने ने उन्हां सवालों का जवाब दे कुछ गल्लां तेरे कोलों पुछण लगे सानू भी दस सारी संगत नूं भी ये वचन दस। इस तरह महाराज ने भाई जैता जी नूं कोल बिठाया है। क्यों कर तोहे को प्राप्त पा उस वेले पुछया कहन लगे भी ये सीस तैनूं प्राप्त किवें होया सी सो तू ही उत्थे सी तू सीस लैके आया ये सीस तैनूं किवें प्राप्त होया। महाराज जिया ने उस वेले केड़ी कला वरताई कि सीस थले पिया सी धरती दे उपर जां सीस किते इधर उधर तैनू दसिया किवें तू ये सीस प्राप्त किया है उदे बारे सानू दसना कर हून पिख्यो ना कहूं टिकाए तैनू किसे ने वेख्या नहीं रस्ते विच आउंदे आ एड्डी वड्डी दिल्ली है इन्ने सिपाही औरंगजेब दे लगे हुए असकर तू रस्ते विचों ही लंघ के आया है की गल तैनू वेख्या नहीं किसे ने रोकिया नहीं तू किस साइड तो लंघ के आया किवें आया दिल्ली विचों सीस लैके ये सानू दसना कर रखे खरे गन होए सुचे औरंगजेब ने बहुत ज्यादा सिपाही खड़े करके रखे होणगे बड़े बड़े वजीर अहलकार बादशाह औरंगजेब दे बड़े बड़े सेनापति फौज के कमांडर भी खलोते होणगे किधरे पुलिस खलोती होवेगी सारिआं दे पहरे लगे होणगे बड़ी सावधानी वरती जा रही होवेगी तैनू किसी ने रोकिया नहीं भाई जैता जी। सो ये जिहड़ा सारा प्रसंग किवें उत्थे होया ये कृपा करके दसना करो अचेत भए किम देहो बताए अते ये सारे अचेत किवें हो गए भाव के किसी नूं समझ ही नहीं आई ये सारिआं दी सुध बुध किवें मर गई सारिआं नूं पता नहीं लगा तुसीं उन्हां दे विचों सीस लैके आए हो दिल्ली विच की वापरिया किवें वापरिया किवें सीस लैके आए कृपा करके वह सारा वचन जिहड़ा है आनंदपुर की संगत दे नाल सांझा करना करो हाथ को जोर बखान करियो उस वेले हाथ जोड़े
ਭਾਈ ਜੈਤਾ ਜੀਆਂ ਨੇ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਵੀ ਆਪ ਤੇ ਜਾਣੀ ਜਾਣ ਹੀ ਹੋ, ਸਾਰਾ ਕੁਝ ਆਪ ਜੀ ਨੂੰ ਪਤਾ ਹੈ, ਪਰ ਫਿਰ ਵੀ ਜੇ ਆਪ ਜੀ ਨੇ ਸਵਾਲ ਕੀਤਾ ਤਾਂ ਮੇਰਾ ਫਰਜ਼ ਬਣਦਾ ਮੈਂ ਆਪ ਜੀ ਦਾ ਉੱਤਰ ਦੇਵਾਂ, ਸੰਗਤਾਂ ਨੂੰ ਸਤਿਗੁਰਾਂ ਦੀ ਮਹਿਮਾ ਦੱਸਾਂ। ਭਾਈ ਜੈਤਾ ਜੀ ਉਸ ਵੇਲੇ ਹੱਥ ਜੋੜ ਕੇ ਕਹਿਣ ਲੱਗੇ, ਗੁਰਦੇਵ ਸਹਾਇ ਤੇ ਕਾਜ ਸਰੇ, ਕਹਿਣ ਲੱਗੇ ਮਹਾਰਾਜ ਜਿੰਨਾ ਚਿਰ ਤੁਸੀਂ ਸਹਾਇਤਾ ਨਾ ਕਰੋ, ਜਿੰਨਾ ਚਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਸਹਾਇਤਾ ਨਾ ਕਰਦੇ ਪਾਤਸ਼ਾਹ ਇਹ ਕੰਮ ਹੋ ਥੋੜ੍ਹੀ ਸਕਦਾ ਸੀ, ਇਹ ਤੁਹਾਡੀ ਕਿਰਪਾ ਦੇ ਨਾਲ ਹੀ ਹੋਇਆ, ਕੰਮ ਤਾਂ ਸਾਰਾ ਆਪ ਜੀ ਕਰਾਉਣ ਵਾਲੇ, ਮੇਰਾ ਤਾਂ ਇੱਕ ਬਹਾਨਾ ਬਣ ਗਿਆ, ਮੈਂ ਤਾਂ ਇੱਕ ਮਿੱਟੀ ਦਾ ਪੁਤਲਾ ਆਪ ਜੀਆਂ ਨੇ ਸਾਹਮਣੇ ਖੜ੍ਹਾ ਕਰ ਦਿੱਤਾ, ਪਰ ਇਹ ਸਾਰਾ ਕਾਰਜ ਹੋਇਆ ਤੁਹਾਡੀ ਕਿਰਪਾ ਦੇ ਨਾਲ ਹੀ ਹੈ, ਤੁਸੀਂ ਸਹਾਇਤਾ ਕੀਤੀ ਹੈ ਤਾਂ ਮੈਂ ਇਸ ਮੁਕਾਮ 'ਤੇ ਪਹੁੰਚਾ ਹਾਂ। ਸੀਸ ਉਡਿਓ ਧਰਤੇ ਜਬ ਹੀ, ਕਹਿਣ ਲੱਗੇ ਵੀ ਜਦੋਂ ਮਹਾਰਾਜ ਜੀਆਂ ਦਾ ਜਿਹੜਾ ਸੀਸ ਹੈ ਨਾ ਧਰ ਦੇ ਨਾਲੋਂ ਵੱਖਰਾ ਹੋਇਆ, ਪਿੱਛੇ ਆਪਾਂ ਇਤਿਹਾਸ ਵਿੱਚ ਬਚਨ ਸਰਵਣ ਕੀਤੇ, ਜਦੋਂ ਸੱਯਦ ਮਹਾਰਾਜ ਦੇ ਸੀਸ 'ਤੇ ਗਰਦਨ 'ਤੇ ਵਾਰ ਕਰਨ ਲੱਗਾ ਨਾ ਤਲਵਾਰ ਦਾ, ਉਸ ਵੇਲੇ ਮਹਾਰਾਜ ਜੀਆਂ ਦਾ ਸੀਸ ਹੋਇਆ ਅਲੈਦਾ, ਅਤੇ ਕਹਿਣ ਲੱਗੇ ਜਦੋਂ ਉੱਡਿਆ ਉਹ ਸੀਸ ਫਿਰ ਬਹੁਤ ਧੂਰ ਉੱਡੀ ਸਭਨੈਣ ਪਰੇ, ਅਤੇ ਭਾਈ ਜੈਤਾ ਜੀ ਕਹਿਣ ਲੱਗੇ ਇੱਕੇ ਵਾਰੀ ਇੰਨੀ ਹਨੇਰੀ ਆਈ, ਇੱਕੇ ਵਾਰੀ ਇੰਨੀ ਹਵਾ ਚੱਲੀ, ਤੂਫਾਨ ਆਇਆ ਕਿ ਜਿਹੜੀ ਮਿੱਟੀ ਹੈ ਨਾ ਉੱਡ ਉੱਡ ਕੇ ਸਾਰਿਆਂ ਦੀਆਂ ਅੱਖਾਂ ਵਿੱਚ ਪੈ ਗਈ, ਜਿੰਨੇ ਉੱਥੇ ਲੋਕ ਖਲੋਤੇ ਸਨ। ਕੁਦਰਤ ਜਿਹੜੀ ਆ ਉਸ ਵੇਲੇ ਬੜੀ ਭੈ ਭੀਤ ਹੋਈ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਇਸ ਦੁਸ਼ਟ ਨੇ ਸ਼ਹੀਦ ਕੀਤਾ। ਕਹਿਣ ਲੱਗੇ ਕੁਦਰਤ ਵੀ ਭੈ ਭੀਤ ਹੋ ਕੇ ਔਰੰਗਜ਼ੇਬ ਨੂੰ ਇਹ ਦੱਸਣ ਵਾਸਤੇ ਕਿ ਤੂੰ ਹੁਣ ਇਸ ਤਰ੍ਹਾਂ ਮਿੱਟੀ ਦੇ ਵਾਂਗ ਹੀ ਦੁਨੀਆ ਤੋਂ ਉੱਡ ਜਾਣਾ, ਇਹ ਤੇਰਾ ਰਾਜ ਭਾਗ ਰਹਿ ਨਹੀਂ ਜਾਣਾ, ਇਹ ਵਿਖਾਉਣ ਵਾਸਤੇ ਚਮਤਕਾਰ। ਭਾਈ ਜੈਤਾ ਜੀ ਕਹਿਣ ਲੱਗੇ ਬਹੁਤ ਜ਼ਿਆਦਾ ਉਸ ਵੇਲੇ ਧੂੜੇ ਉੱਡੀ ਹੈ, ਨਾਏ ਕਿਨੂੰ ਅਵਲੋਕਨ ਕੀਨ, ਅਤੇ ਸਾਰਿਆਂ ਦੀ ਅੱਖਾਂ ਵਿੱਚ ਮਿੱਟੀ ਪੈ ਗਈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਬਚਨ ਸਨ ਭਾਈ ਜੈਤਾ ਜੀ ਨੂੰ, ਭਾਈ ਜੈਤਾ ਜੀ ਜਦੋਂ ਅਸੀਂ ਸ਼ਹੀਦੀ ਪ੍ਰਾਪਤ ਕਰਾਂਗੇ ਤੁਸੀਂ ਨੇੜੇ ਹੀ ਸਾਡੇ ਖੜ੍ਹੇ ਰਹਿਣਾ ਹੈ, ਇਹ ਸੀਸ ਦੀ ਸੇਵਾ ਤੁਹਾਨੂੰ ਮਿਲੇਗੀ, ਇਹ ਸੀਸ ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਲੈ ਕੇ ਜਾਣਾ, ਤੁਹਾਨੂੰ ਕੋਈ ਰੋਕ ਨਹੀਂ ਪਾਏਗਾ, ਕੋਈ ਵੇਖ ਨਹੀਂ ਸਕੇਗਾ, ਸਾਡਾ ਸੀਸ ਤੁਹਾਨੂੰ ਆਪਣੇ ਆਪ ਪ੍ਰਾਪਤ ਹੋਵੇਗਾ। ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਹੀਦੀ ਤੋਂ ਪਹਿਲਾਂ ਬਚਨ ਭਾਈ ਜੈਤਾ ਜੀ ਦੱਸਦੇ ਪਏ। ਕਹਿਣ ਲੱਗੇ ਮਹਾਰਾਜ ਜਦੋਂ ਹਨੇਰੀ ਚੱਲੀ ਨਾ ਸਾਰਿਆਂ ਦੀਆਂ ਅੱਖਾਂ ਵਿੱਚ ਮਿੱਟੀ ਪੈ ਗਈ, ਘੱਟਾ ਪੈ ਗਿਆ, ਅਤੇ ਕੋਈ ਮੈਨੂੰ ਵੇਖ ਹੀ ਨਹੀਂ ਸਕਿਆ, ਕਿਸੇ ਦੀ ਨਿਗਾਹ ਵਿੱਚ ਮੈਂ ਨਹੀਂ ਆਇਆ, ਹਾਂ ਲਿਓ ਮੈਂ ਸੰਭਾਲ ਨਾ ਹੀ ਅਡਰੇ, ਅਤੇ ਮੈਂ ਉਸ ਵੇਲੇ ਭੱਜ ਕੇ ਬੜੀ ਛੇਤੀ ਦੇ ਨਾਲ ਕਹਿਣ ਲੱਗੇ ਵੀ ਮਹਾਰਾਜ ਜੀਆਂ ਦਾ ਇਹ ਜਿਹੜਾ ਸੀਸ ਹੈ ਨਾ ਚੁੱਕ ਲਿਆ, ਪਰ ਮੈਂ ਕਿਸੇ ਦੇ ਕੋਲੋਂ ਡਰਿਆ ਨਹੀਂ ਅਤੇ ਨਾ ਹੀ ਮੈਨੂੰ ਕਿਸੇ ਦਾ ਡਰ ਆਇਆ, ਕਾਰਨ ਇਹ ਸੀ ਵੀ ਮੈਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਬਚਨ ਸਨ, ਭਾਈ ਜੈਤਾ ਜੀ ਤੁਹਾਨੂੰ ਰਾਹ ਵਿੱਚ ਕੋਈ ਰੋਕ ਨਹੀਂ ਸਕੇਗਾ ਅਤੇ ਤੁਹਾਨੂੰ ਕੋਈ ਲੱਭ ਨਹੀਂ ਸਕੇਗਾ, ਤੁਹਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ, ਇਹ ਸਾਡੇ ਬਚਨ ਨੇ, ਐਸੇ ਬਚਨ ਸਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦੇ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੈਂ ਸੀਸ ਚੁੱਕਿਆ ਮਹਾਰਾਜ ਜੀਆਂ ਦਾ, ਮੈਨੂੰ ਮਾੜਾ ਜਿੰਨਾ ਵੀ ਕਿਸੇ ਦਾ ਡਰ ਨਹੀਂ ਆਇਆ, ਨਾ ਔਰੰਗਜ਼ੇਬ ਦਾ ਨਾ ਸਿਪਾਹੀਆਂ ਦਾ, ਅਤੇ ਮੈਂ ਬਿਨਾਂ ਡਰ ਤੋਂ ਬਿਨਾਂ ਖੌਫ ਤੋਂ ਇਸ ਸ਼ੀਸ਼ ਨੂੰ ਪ੍ਰਾਪਤ ਕੀਤਾ ਹੈ। ਰੌਰ ਪਰਿਓ ਸਭ ਮੈਂ ਸੁਣ ਕੇ, ਉਸ ਵੇਲੇ ਸਾਰਿਆਂ ਦੇ ਵਿੱਚ ਰੌਲਾ ਪੈ ਗਿਆ, ਜਿੰਨੇ ਉੱਥੇ ਖਲੋਤੇ ਸਨ ਮੀਰ ਵਜ਼ੀਰ ਸਿਪਾਹੀ ਜੋ ਵੀ ਉੱਥੇ ਲੋਕ ਵੇਖਣ ਵਾਸਤੇ ਤਮਾਸ਼ਾ ਜਿੰਨੇ ਵੀ ਕਾਜੀ ਮੁਲਾਣੇ ਆ ਕੇ ਖਲੋਤੇ ਸਾਰਿਆਂ ਵਿੱਚ ਰੌਲਾ ਪੈ ਗਿਆ, ਹਾਹਾਕਾਰ ਮੱਚ ਗਈ, ਬਹੁਤ ਜ਼ਿਆਦਾ ਉਸ ਵੇਲੇ ਸ਼ੋਰ ਸ਼ਰਾਬਾ ਹੋਇਆ ਹੈ। ਚੱਲ ਸ਼ੀਗਰ ਪਰਿਓ ਗਹਿਵੋ ਨਾ ਕਰੇ, ਅਤੇ ਮੈਂ ਸਤਿਗੁਰੂ ਪਾਤਸ਼ਾਹ ਜੀਆਂ ਦਾ ਸੀਸ ਲੈ ਲਿਆ ਆਪਣੇ ਹੱਥਾਂ ਦੇ ਵਿੱਚ, ਇੱਕ ਚਾਦਰ ਮੈਂ ਆਪਣੇ ਮੋਢੇ 'ਤੇ ਪਹਿਲਾਂ ਹੀ ਰੱਖੀ ਹੋਈ, ਚਾਦਰ ਦੇ ਵਿੱਚ ਮਹਾਰਾਜ ਦਾ ਢੱਕਿਆ ਸੀਸ ਅਤੇ ਉਹ ਸੀਸ ਨੂੰ ਪਕੜਿਆ ਹੱਥਾਂ ਦੇ ਵਿੱਚ ਮੈਂ, ਅਤੇ ਫਿਰ ਮਹਾਰਾਜ ਛੇਤੀ ਨਾਲ ਦੌੜ ਪਿਆ। ਉਸ ਵੇਲੇ ਮੇਰੇ ਮਨ ਵਿੱਚ ਇਹ ਵਿਚਾਰ ਆ ਗਈ ਕਿ ਇਹ ਔਰੰਗਜ਼ੇਬ ਦੀ ਫੌਜ ਜਿਹੜੀ ਹੈ, ਇਹ ਔਰੰਗਜ਼ੇਬ ਦੇ ਸਿਪਾਹੀ ਹੋ ਸਕਦਾ ਦਿੱਲੀ ਦੇ ਦਰਵਾਜ਼ੇ ਬੰਦ ਕਰ ਦੇਣ, ਤਲਾਸ਼ੀ ਦੀ ਮੁਹਿੰਮ ਸ਼ੁਰੂ ਹੋ ਜਾਵੇ, ਮੈਂ ਕਿਤੇ ਪਕੜਿਆ ਨਾ ਜਾਵਾਂ, ਇਹ ਗੱਲ ਵਿਚਾਰ ਕੇ ਮੈਂ ਸੀਸ ਪਕੜਦਿਆਂ ਨਾਲ ਦੌੜ ਹੀ ਪਿਆ। ਉਸ ਵੇਲੇ ਭਾਜੀ ਉੱਠਿਆ ਇੱਕੇ ਦਮ, ਛੇਤੀ ਦੇ ਨਾਲ ਮੈਂ ਦਿੱਲੀ ਸ਼ਹਿਰ ਵਿੱਚੋਂ ਬਾਹਰ ਨਿਕਲਾਂ। ਕਹਿਣ ਲੱਗਾ ਮਹਾਰਾਜ ਮੈਂ ਲਿਆ ਸੀਸ ਹੱਥਾਂ ਦੇ ਵਿੱਚ, ਛੇਤੀ ਦੇ ਨਾਲ ਉਸ ਵੇਲੇ ਦੌੜਿਆ ਹਾਂ, ਕੇ ਠੌਰ ਖਰੇ ਨਰਕੇ ਤੱਕ, ਕਹਿਣ ਲੱਗਾ ਵੀ ਉਸ ਵੇਲੇ ਦਰਵਾਜ਼ਿਆਂ ਦੇ ਉੱਪਰ ਪਤਾ ਨਹੀਂ ਕਿੰਨੇ ਕੁ ਸਿਪਾਹੀ ਖਲੋਤੇ ਹੋਏ, ਜਦੋਂ ਮੈਂ ਭੱਜਿਆ ਨਾ ਸੀਸ ਲੈ ਕੇ ਗਲੀਆਂ ਦੇ ਵਿੱਚ ਥਾਵਾਂ ਥਾਵਾਂ 'ਤੇ ਇਹ ਔਰੰਗਜ਼ੇਬ ਦੇ ਸਿਪਾਹੀ ਦਰਵਾਜ਼ਿਆਂ ਦੇ ਉੱਪਰ ਵੀ ਤਲਾਸ਼ੀ ਲੈ ਰਹੇ ਇਸ ਤਰ੍ਹਾਂ ਖਲੋਤੇ ਹੋਏ ਹਨ। ਮੈਂ ਕਰ ਸਾਹਸ ਬੇਗ ਹੀ ਧਾਇਓ, ਪਰ ਕਹਿਣ ਲੱਗੇ ਵੀ ਮੈਂ ਸਾਹਸ ਕਰਕੇ ਹੌਸਲਾ ਕਰਕੇ ਮੈਂ ਦੌੜਿਆ, ਮੈਂ ਨਹੀਂ ਰੁਕਿਆ ਵੀ ਸਾਹਮਣੇ ਸਿਪਾਹੀ ਖਲੋਤੇ ਨੇ ਮੈਨੂੰ ਪੁੱਛ ਲੈਣਗੇ, ਆਪਾਂ ਰਸਤੇ 'ਤੇ ਜਾਈਏ ਕਿਤੇ ਨਾਕਾ ਲੱਗਾ ਹੋਵੇ ਅਤੇ ਮਨੁੱਖ ਸੱਜੇ ਖੱਬੇ ਹੋਣ ਦਾ ਯਤਨ ਕਰਦਾ, ਪਰ ਇਹ ਭਾਈ ਜੈਤਾ ਕਹਿ ਰਿਹਾ, ਕਹਿਣ ਲੱਗਾ ਵੀ ਨਾਕਾ 'ਤੇ ਸਾਹਮਣੇ ਲੱਗਾ ਥਾਵਾਂ ਥਾਵਾਂ 'ਤੇ,
जिन्ने रस्ते ने जिन्ने गेट ने, पर मैं नहीं ना रुकया ना मैं सज्जे खब्बे होया। मैं सीस महाराज का पकड़िया होया। मैं अपनी पूरी स्पीड दे नाल, पूरी रफ्तार दे नाल दौड़ दौड़ के सारे दरवाजे उस वेले बाहर लंघिया। हाँ, रोक ना टोक करें किन्हूं, मैनू कोई रोक नहीं सकिया, ना मैनू किसी ने कहा भी खड़ तू कित्थों आया, किधर चलिया, तेरे हत्थां विच की है, तू की करदा पिया, क्यों भजदा पिया। भाई जैता कहन लगे महाराज मेरी रोक टोक किसी ने कीती नहीं। इस तरह हो गया भी जिवें मान लो सारे अन्ने ते बोले हो गए होण, ना मैनू किसी की खुराक मेरा किसी नूं सुनाई दिता, ना मैनू किसी ने जांदा वेख्या। महाराज मैं सारे दरवाजिया विचों दौड़ के उस वेले बाहर लंघिया, मैनू किसी की रोक टोक नहीं हुई है। त्यागत अपने पंथ सिधायो, सतगुरु पातशाह जी छड के दिल्ली शहर नूं, ते मैं अपने रस्ते ते उस वेले महाराज चल पिया, दिल्ली तो बाहर निकलिया। आनंदपुर साहब नूं आउण वाला जिहड़ा रस्ता महाराज बड़ी फुरती काली नाल चलिया। हाँ, पश्चात लगे सब खोजन, महाराज मेरे आउण तो मगरों उस लभन लग पै भी महाराज का धड़ इत्थे रह गया, सीस किधर चला गया। हुरानी फैल गई जदों हनेरी घट हुई ना, मिट्टे घटा बैठ गया, महाराज का शरीर सारियां नूं दिसन लग पिया गुरु तेग बहादुर पातशाह जीआं दा। फिर हैरानी होई सिपाहियां दे विच भी सीस किधर चला गया, महाराज दे सीस नूं फिर लभन लगे हन। अचंभ नहीं जब पायो, पर हैरानी हुंदी है भी सीस चला किधर गया। नाल ही है सीस, जे धड़ पिया होया ते सीस भी पिया होना चाहिए, इस गल की बड़ी हैरानी है। ले गमनेउ अनुमान करियो तैनु, उस वेले उन्होंने अनुमान लाया, अपना क्याफा लाया, अपनी विचार उन्होंने बनाई भी हो सकता है कोई सीस लैके चला गया होवे। एहो जी उन्होंने बाद विच सलाहां कीतियां हां, तौ असवारन ब्रिंद चढ़ायो। कहन लगा महाराज जी उस वेले बहुत ज्यादा जेडे सिपाही ने उन्होंने मगर ला दिता गया। औरंगजेब के वजीरां ने हुक्म दिता कल्ले कल्ले घर की तलाशी की जाए, जिन्नियां गलियां बाजार ने सारियां दे विच नाके करड़े किए जान, सख्त पहरेदारी की जाए, जिन्हें दिल्ली तो बाहर जाने वाले रस्ते ने सारियां दे उपर तलाशी मुहिम शुरू कर दिओ। बादशाह औरंगजेब की फौज जड़ी है उस वेले गश्त के उपर चल पई है, गश्त करते पे, इधर उधर वेखते पे। उन्होंने शक पै गया कि महाराज जिया का सीस कोई लैके चला गया, जिहड़ा लैके चला गया है उहदी गिरफ्तारी होनी चाहीदी। पातशाह इस तरह मैं दिल्लियों ये जिहड़ा सीस है लैके आप जी तक पहुँचया। भाई जैता जिया के कोलों महाराज होर किहड़े किहड़े सवाल पुछदे और भाई जैता जी किवें जवाब दिंदे, इतिहास बचन आपां अगले दीवाना विच सरवण करांगे। समय की समाप्ति महाराज साहब जी रहमत करन।